राम भगति ही यार छाड़ दे मन को मार, राम भगति ही यार छाड़ दे मन को मार, नानक जन है लागे
पावियो सगल मनोरथ पूरे पार धाम तब पाया तेसर दुख रोग संताप त्रिसिया प्रयाया वचन प्रभु कर्मी अपो अपनी के निर के दू जिन्ने नाम त्यारा कहे मुसकत काल अरदास एक ओंकार श्री वाहिगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती सिमर कै गुरु नानक लई ध्याए फिर अंगद ते गुरु अमरदास रामदास हुई सहाय अर्जन हर गोबिंद नो सिमराऊं श्री हर राय श्री हर कृष्ण ते आइए जस डठे सब दुख जान तर के खालसा जी बोलो जी। पंजा प्यारिया चहो साहबजादिया चालिया मुगतियां हठियां जपिया तपिया जिन्ना आप जिया का नाम जपया वंड छकिया देख चलाई एक सरबत खालसा जी को वाहिगुरु वाहिगुरु चित आवे चित आवन का सदका सर्व सुख होवे जहां जहां खालसा जी साहब की सहाये खालसे जी के बोल पाले खालसा जी बोलो जी। सिखां नूं सिखी दान केस दान रहत दान गुण गोविंद जस गाए सास सास मन नाम सुमार एहो विश्राम निद पाए वाहेगुरु जी की फतेह। अज बड़ा दुख का समा कि साडा एक रंगला सज्जन इस फानी संसार को जा चुका जिसने अपने जीवन दे विच बहुत वड्डियां मल्लां मारियां अपने परिवार को समाज दे हाणी कराया। धन धन साहब श्री गुरु ग्रंथ साहब जी की हजूरी विच भाई साहब भाई सरदार गुरवेल सिंह जी सरपंच साहब उन्हां नूं श्रद्धा दे फुल भेट करन वास्ते मोहतबार सज्जन सरपंच पंच होर महान हस्तियां जो भी इत्थे जुड़ बैठे हो आओ बाओ फतेह वाहिगुरु जी का खालसा वाहिगुरु जी की फतेह। भाई साहब भाई गुरवेल सिंह जी जो कि साढ़े नगर पिंड कैरों के सरदारा सिंह जी परिवार के नाल संबंध रखते हैं बहुत ही नेक सुभाव के इंसान सन जिस तरह सरदार काबल सिंह जी ने दसिया है उस तो भी कितने वध के ये परिवार धड़लेदार परिवार है जिस दे नाल भी एक तरह तुर पै इस परिवार ने किसी नूं पिछा नहीं दिता। जो भी जी इत्थे पहुंचिया रिश्तेदार सारे सारिआं नूं दुख विच शामिल होण लई जो जो कदम चल के आया वह परिवार वालों सिर मत्थे ते तुहाडे आउण नाल बहुत ज़्यादा जिहड़ा दुख कटिया ते मन नूं साहस होया। अस्थिर जो मान उदे सो तो तेरो होए हखे क्यों न हर को नाम ले क्यों न हर को नाम ले मोह जन्म माया काज रे जन्म माया काज रे जन्म माया काज रे जन्म माया काज रे
ਬੀਤ ਜਹਿ ਜਨਮ ਅਕਾਲ ਰਾਮ ਭਗਤੀ ਹੀ ਆਣ ਛੱਡ ਦੇ ਤਮਨ ਕੋ ਮਾਂ ਮਨ ਕੋ ਮਾਂ ਨਾਨਕ ਜਨ ਹੈ ਬਖਾਨ ਨਾਨਕ ਜਨ ਹੈ ਬਖਾਨ ਜਗ ਮੈਂ ਬਿਰਾਜ ਰੇ ਬੀਤ ਜਹ ਬੀਤ ਜਹ ਜਨਮ ਅਕਾਜ ਰੇ ਬੀਤ ਜਹ ਬੀਤ ਜਹ ਜਨਮ ਅਕਾਜ ਰੇ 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 ਬੀਤ ਜਹ ਬੀਤ ਜਹ ਜਨਮ ਅਕਾਜ ਰੇ ਬੀਤ ਜਹ ਬੀਤ ਜਨਮ ਅਕਾਜ ਰੇ ਜਨਮ ਅਕਾਜ ਰੇ ਜਨਮ ਅਕਾਜ ਰੇ ਅਕਾਜ ਰੇ ਅਵਲ ਅੱਲਾਹ ਕੁਦਰਤ ਕੇ ਸਭ ਬੰਦੇ ਕੁਦਰਤ ਕੇ ਸਭ ਬੰਦੇ ਅਵਲ ਅੱਲਾਹ ਕੁਦਰਤ ਕੇ ਸਭ ਬੰਦੇ ਅਵਲ ਅੱਲਾਹ ਨੂਰੇ ਪਾਇਆ ਅਵਲ ਅੱਲਾਹ ਨੂਰੇ ਪੋਚ ਮਾਟੀ ਕੇ ਭਾਂਡੇ ਨਾ ਕਛ ਪੋਚ ਪੋਚ ਕੁਮਾਰੇ ਮਾਟੀ ਇੱਕ ਅਨੇਕ ਪਾਤ ਕਰ ਸਾਜੀ ਸਾਜਣ ਹਾਰੇ ਨਾ ਕਛ ਪੋਚ ਮਾਟੀ ਕੇ ਭਾਂਡੇ
सब जग उपजा एक नूर ते सब जग उपजा कौन पले को मंदे अल्ल अल्लाह नूरे उपाया अल्ल अल्लाह नूरे उपाया कुदरत के सब बंदे कुदरत के सब बंदे अल्ल अल्लाह खेत ही करो न बेरा
बाहर ना
ਸਿੱਖਾ ਮੰਗੈ ਬਾਕੀ ਨਿਕ ਸੀ ਪਾਰੀ ਪੰਚ ਕਿਰਸਾਨ ਪਾਗ ਗਏ
ਤਾਂ ਪਿੱਛੋਂ ਨੇ ਪਰਿਵਾਰ ਪਿੱਛੋਂ ਪਰਿਵਾਰ ਨੇ ਮਿਲਣਾ ਕਰਕੇ ਪਰਸੋਂ ਰੋਜ਼ ਤੋਂ ਆਪਣੇ ਗ੍ਰਹਿ ਵਿਖੇ ਅਖੰਡ ਜਪ ਕਰਵਾਏ। ਉਪਰੰਤ ਖੁੱਲ੍ਹੇ ਪੰਡਾਲ ਵਿਖੇ ਉਸ ਰੂਹ ਦੇ ਨਿਮਿੱਤ ਅੰਤ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਨ ਨਿਰਵਾਣ ਜੀ ਦੀ ਮਹਾਂਵਾਕ ਅਨੁਸਾਰ ਉਸ ਰੂਹ ਦੇ ਨਿਮਿੱਤ ਕੀਰਤਨ ਕਰਾਉਣਾ ਕੀਤਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਸ ਬਾਣੀ ਦਾ ਫਲ ਭਾਵ ਉਸ ਵਿੱਚ ਜਿਹੜੀ ਹੋਰ ਨੂੰ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਸਾਖ ਸੰਬੰਧੀਆਂ ਨੂੰ ਪਾਣਾ ਬਣਨ ਦਾ ਬਲ ਬਖਸ਼ਿਸ਼ ਕਰਨ ਜੀ। ਸੋ ਦੀਵਾਨ ਦੀ ਸੰਪੂਰਨ ਸਮਾਪਤੀ ਹੈ। ਆਓ ਸਮੂਹ ਸੰਗਤਾਂ ਮਿਲਣਾ ਕਰਕੇ ਅਨੰਦ ਸਾਹਿਬ ਜੀ ਦਾ ਪਾਠ ਕਰੀਏ। ਸਮੂਹ ਸੰਗਤਾਂ ਇਸੇ ਤਰ੍ਹਾਂ ਹੀ ਇਕਾਗਰ ਚਿੱਤ ਹੋ ਕੇ ਆਪਣੀ ਸਮੂਹ ਸੰਗਤਾਂ ਗੁਰ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ ਜੀ। ਰਾਮ ਕਲੀ ਮਹਲਾ ਤੀਜਾ, ਅਨੰਦ ਓਅੰਕਾਰ ਸਤਿਗੁਰ ਪ੍ਰਸਾਦ, ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣੇ ਆਈਆਂ, ਸ਼ਬਦ ਤਾਂ ਗਾਵੋ ਹਰੀ ਕੇ ਰਾਵਨ ਜਨੀ ਵਸਾਇ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੋ ਮਨ ਮੇਰੇ ਦੁੱਖ ਸਭ ਸਰਣਾ, ਅੰਗੀਕਾਰ ਕਰੀ ਤੇਰਾ ਘਰ ਸਭ ਸਭ ਨਾ ਗਲਾ ਸਮਰਾ ਸੁਆਮੀ ਸੋ ਕਿਉਂ ਮਨੋ ਵਿਸਾਰੀ, ਸਾਚੇ ਸਾਹਿਬਾ ਪਿਆਰ ਨਹੀਂ ਕਰ ਤੇਰਾ, ਸਦਾ ਸਿਤ ਸਲਾਹ ਤੇਰੀ ਨਾ ਮਨ ਵਸਾਵੇ, ਨਾਮ ਜਿਨ ਕੈ ਮਨ ਵਸੇ ਵਾਜੇ ਸ਼ਬਦ ਕਿਨੇ, ਕਹੇ ਨਾਨਕ ਸੱਚੇ ਸਾਹਿਬ ਪਿਆਰ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਕਰ ਸਾਥ ਸੁਖ ਮਰਿਆ ਵਸਿਆ ਜਿਨ ਇੱਛਾ ਸਭ ਜਾਈਆਂ, ਕਹੇ ਨਾਨਕ ਸੁਣੋ ਸਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਰਾ ਜਿਨ ਕਰਤਾਰੀਆ, ਪੰਚ ਦੂਤ ਦਵਾਸੀ ਕੀਤੇ ਕਾਲ ਤੁਰ ਕਰਮ ਪਾਇਆ ਤੁਜਨ ਕੋਸੇ ਨਾਮ ਹਰ ਕੇ ਲਾਗੇ, ਆਨੰਦ ਸੁਣੋ ਵੱਡ ਭਾਗੀ ਹੋ ਸਗਨ ਮਨੋਰਥ ਪੂਰੇ, ਪਾਰ ਧਾਮ ਤਪ ਪਾਇਆ ਤੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੁਣਤੇ ਪ੍ਰਿਤ ਕਰਦੇ ਕੋਈ ਸਤਿਗੁਰ ਜਾਂ ਪ੍ਰਭੂਰ ਬਿਨਵੰਤ ਨਾਨ ਗੁਰ ਚਰਨ ਲਾਗੇ ਵਾਜੇ। ਸਲੋਕ ਪਾਉਣ ਗੁਰੂ ਪਾਣੀ ਪਿਤਾ ਮਾਤਾ ਤਤ ਮਹਾਜ, ਦਸਰਾ ਜੁਦਾਈ ਦਾ ਅਖੇਰਾ ਸੰਗ ਜਗ, ਚੰਗਿਆਈਆਂ ਬੁਰਿਆਈਆਂ ਵਾਜੇ ਤਨ ਪ੍ਰਭੂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿੰਨੀ ਨਾਮ ਤਿਆਰਾ ਕਹਿ ਮੁਸਕਤ ਕਾਲ, ਜਿੰਨੀ ਨਾਮ ਤਿਆਰਾ ਕਹਿ ਮੁਸਕਤ ਕਾਲ, ਨਾਨਕ ਤੇ ਮੁਕਿਓ ਜਿਨੇ ਕੀਤੀ ਛੁੱਟੀ ਨਾ, ਜਿਨੇ ਨਾਮ ਤਿਆਰਾ ਕਹਿ ਮੁਸਕਤ ਕਾਲ, ਨਾਨਕ ਤੇ ਮੁਕਿਓ ਛੁੱਟੀ ਨਾ, ਜਿਨੇ ਨਾਮ ਤਿਆਰਾ ਮੁਸਕਤ ਕਾਲ, ਨਾਨਕ ਤੇ ਮੁਕੇ ਜੇ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਤੂੰ ਠਾਕੁਰ। ਸਤਨਾਮ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰ ਨਿਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕਹੋ ਬਿਗਨ ਨਾ ਕਹੋ ਲਾਗੇ, ਜਾ ਕੇ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰਾਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰੈ ਕਰਨੋ ਨਿਧਿਆ ਵਿਧਾਏ ਸਭ ਛਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਕੇ ਪਾਠ ਦੇਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਪੰਜਾਂ ਪਿਆਰਿਆਂ ਚਹੋਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਆਪ ਜੀਆਂ ਦਾ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਕਿਰਖੜੀਆਂ ਤੇ ਚੜ੍ਹੇ ਤਾਂ ਨਿਆਰਿਆਂ ਨਾਲ ਚਰਵਾਏ ਉਬਲਦੀਆਂ ਦੇਗਾਂ ਵਿੱਚ ਬੈਠੇ ਅਸਹਿ ਤੇ ਅਪਹਿ ਕੜ ਸੁਹਾਰਦੇ ਹੋਏ ਸ਼ਹੀਦ ਹੋ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਹਿਬ ਤਹਾਂ ਤਹਾਂ ਰੱਖਿਆ ਰਾਇਤ ਦੇਗ ਤੇਗ ਫਤਿਹ ਬਿਰਧ ਕੀ ਭੈਜ ਪੰਥ ਕੇ ਜੇਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਖਾਲਸਾ ਜੀ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਗਰੀਬੀ ਦਾਨ ਨਿਮਰਤਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀਓ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੂੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਜੀਓ ਬੋਲੋ ਜੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ ਇਹ ਆਪਣੇ ਪੰਥ ਦੇ ਸਦਾ ਸਹਾਈ ਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹ ਨਮਾਣਿਆਂ ਦੇ ਮਾਣ ਸਤਿਗੁਰੂ ਜੀ ਨੇ ਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧਰਿਆਂ ਦੀ ਧਿਰ ਨੇ ਆਸਰਿਆਂ ਦਾ ਆਸਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਿਆਂ ਦਾ ਪਾਵਨ ਬਚਨ ਜਿਹਾ ਚਿਰੀ ਲਿਖਿਆ ਤਿਹਾ ਹੁਕਮ ਕਮਾਹੇ ਘੱਲੇ ਆਏ ਨਾਨਕਾ ਸਦੇ ਉੱਠੀ ਜਾਏ ਰਾਣਾ ਰਾਉ ਨਾ ਪੂਰਹੇ ਰੰਗ ਨਾ ਤੰਗ ਰੁਪੀਰ ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ ਦੇ ਪਵਿੱਤਰ ਮਹਾਂਵਾਕਾਂ ਅਨੁਸਾਰ ਆਪਣੀਆਂ ਦੇ ਚਰਨ ਸੇਵਕ ਭਾਈ ਸਾਹਿਬ ਭਾਈ ਗੁਰਵੀਰ ਸਿੰਘ ਜੀ ਸਰਪੰਚ ਜਿਸਨੇ ਆਪ ਜੀ ਨੇ ਆਜੂ ਬਖਸ਼ੀ ਇਸ ਸੰਸਾਰ ਵਿੱਚ ਖਰਚ ਕਰਦੇ ਹੋਏ ਲੋਕ ਤੋਂ ਪ੍ਰਲੋਕ ਗਮਨ ਕਰਕੇ ਗੁਰੂ ਪਿਤਾ ਜੀ ਚਰਨਾਂ ਵਿੱਚ ਨਿਵਾਸ ਬਖਸ਼ਣਾ ਆਪ ਜੀਆਂ ਦਾ ਬੱਚਾ ਜਾਣ ਕੇ ਭਾਈ ਗੁਰਵੀਰ ਸਿੰਘ ਜੀ ਸਰਪੰਚ ਸਾਹਿਬ ਕੋਲੋਂ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਏਕ ਨਹੀਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਪਾਪ ਅਪਰਾਧ ਹੋ ਜਾਇਆ ਕਰਦੇ ਹਨ ਕਲਯੁਗੀ ਜੀਵ ਸਨ ਦੀ ਆਪ ਜੀਆਂ ਦਾ ਫਰਮਾਨ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ
ਕਲਪ ਦੇ ਝਿੜਕੇ ਬਹੁ ਭਾਤੀ ਬਹੁੜ ਪਿਤਾ ਗੜ ਲਾਵੇ ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਖਿਰ ਮਾਰ ਪਾਵੇ ਜਾਂ ਬਖਸ਼ਾਂ ਕਰਦੇ ਕਿਰਪਾ ਸਦਕਾ ਨਿਰਵਿਘਨ ਸਹਿਤ ਭੋਗ ਪਏ ਆਪ ਜੀ ਦੀ ਕਿਰਪਾ ਸਦਕਾ ਆਪ ਜੀਆਂ ਦੇ ਪ੍ਰਕਾਸ਼ ਖੁੱਲੇ ਪੰਡਾਲ ਵਿੱਚ ਹੋਏ ਆਪ ਜੀਆਂ ਦੀ ਕਿਰਪਾ ਸਦਕਾ ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੇ ਲਾਇਤ ਧਿਆਨਾਂ ਦੀਆਂ ਬਖਸ਼ਾਂ ਆਪ ਜੀਆਂ ਨੇ ਕੀਤੀਆਂ ਰਾਗੀ ਸਿੰਘਾਂ ਨੇ ਇਲਾਹੀ ਬਾਣੀ ਦੇ ਕੀਰਤਨ ਕੀਤੇ ਪੜ੍ਹੀ ਸੁਣੀ ਬਾਣੀ ਸ਼ੁੱਧ ਕਰ ਸੱਚਖੰਡ ਪ੍ਰਵਾਨ ਕਰਨੀ ਬਾਣੀ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣੀ ਸੰਗਤਾਂ ਦੇ ਚਰਨਾਂ ਪਿੱਛੇ ਭਾਈ ਗੁਰਵੇਲ ਸਿੰਘ ਦੇ ਛੋਟੇ ਵੱਡੇ ਪਰਿਵਾਰ ਨੂੰ ਭਾਗ ਲਾਉਣੇ ਜੀ ਆਉਣ ਵਾਲਾ ਸਮਾਂ ਭਾਗਾਂ ਭਰਿਆ ਕਰਨਾ ਆਪ ਜੀਆਂ ਦੀ ਕਿਰਪਾ ਬਖਸ਼ੇ ਹੋਏ ਭੰਡਾਰਿਆਂ ਨੂੰ ਪਰਿਵਾਰ ਨੇ ਸਫਲਾ ਕੀਤਾ ਸੁੰਦਰ ਪਛਾਕੇ ਹਾਜ਼ਰ ਹਨ ਜੋ ਆਪ ਜੀ ਦੇ ਅੰਗਾਂ ਨਾਲ ਸ਼ੁਭ ਰਹੇ ਹਨ ਪਛਾਕੇ ਅੰਗੀ ਲਾਇਕ ਕਰਨੇ ਜੀ ਗੁਰੂ ਪਿਆਰਿਆਂ ਦੇ ਪੜਦੇ ਕੱਜਣੇ ਆਪ ਜੀਆਂ ਦਾ ਭੰਡਾਰਾ ਭੰਡਾਰੇ ਵਿੱਚੋਂ ਗੁਰੂ ਪਾਤਸ਼ਾਹੀ ਪੰਚਾਕੜਾ ਪ੍ਰਸ਼ਾਦੀ ਦੇ ਗੁਰੂ ਕਾ ਲੰਗਰ ਸੱਜ ਕੇ ਹਾਜ਼ਰ ਹੈ ਦੇਗ ਤਿਆਰ ਕਰਦਿਆਂ ਲੰਗਰ ਤਿਆਰ ਕਰਦਿਆਂ ਸ਼ੁਸ਼ਮ ਗਲਤੀ ਨੂੰ ਨਾਚ ਤਾਰਨਾ ਜੀ ਭੁੱਲਾਂ ਦੀ ਖੀਮਾ ਬਖਸ਼ਣੀ ਪੰਚਾਕੜਾ ਪ੍ਰਸ਼ਾਦੀ ਦੇ ਗੁਰੂ ਕਾ ਲੰਗਰ ਦਰ ਤੇ ਪ੍ਰਵਾਨ ਕਰੋ ਭੋਗ ਲਾਓ ਭੋਗ ਲੱਗਾ ਸੀ ਪ੍ਰਸਾਦ ਲੰਗਰ ਸੰਗਤ ਵਿੱਚ ਵਰਤੇ ਸੰਗਤ ਦੀ ਰਸਨੀ ਲਾਇਕ ਹੋਵੇ ਜੋ ਆਪ ਜੀ ਦਾ ਸੀਤ ਪ੍ਰਸਾਦ ਲੰਗਰ ਛਕੇ ਵਾਹਿਗੁਰੂ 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 ਜਪੇ ਆਪ ਜੀ ਸਾਡੇ ਅਵਗੁਣਾਂ ਨੂੰ ਨਾਚ ਤਾਰਨਾ ਜੀ ਕਲਯੁਗ ਜੀਵ ਹਾਂ ਸੇਵਾਦਾਰਾਂ ਟਹਿਲੂਆਂ ਪ੍ਰੇਮੀਆਂ ਸੰਗਤਾਂ ਦੇ ਅਵਗੁਣਾਂ ਨੂੰ ਨਾਚ ਤਾਰਦੇ ਹੋਏ ਲਓ ਗੱਲ ਬੱਕਣੀ ਦੇ ਵਿੱਚ ਬਖਸ਼ੋ ਅਸੀਸ ਪਵਿੱਤਰ ਹੁਕਮਨਾਮੇ ਬਖਸ਼ੋ ਹੁਕਮਨਾਮੇ 'ਤੇ ਚੱਲਣ ਦੀ ਸਮਰੱਥਾ ਬਖਸ਼ਣੀ ਜੀ ਆਪ ਜੀਆਂ ਦੇ ਹਜ਼ੂਰ ਸ਼ਬਦ ਕੀਰਤਨ ਜੀ ਕੀ ਅਰਦਾਸ ਆਨੰਦ ਸਾਹਿਬ ਜੀ ਕੀ ਅਰਦਾਸ ਭੁੱਲ ਚੁੱਕ ਮਵਾਫ ਹਜ਼ੂਰ ਦੇ ਚਰਨ ਕਵਲਾਂ ਪਾਸ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਫਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾਇਆ ਗਿਆ ਭਈਆ ਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੇ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਵੋ ਜੁਐ ਖੋਜ ਸ਼ਬਦ ਮਿਲੇ ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ ਪਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ ਹਾਰ ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ ਹਾਰ ਬੋਲੇ ਇੱਕ ਨਾਨਕ ਕੀ ਅਰਦਾਸੇ ਸ਼ਰਨ ਤੁਹਾਰੀ ਮਿਲੇ ਸੁਖ ਨਾਮ ਹਰ ਸੁਭਾ ਚਿੰਤਾ ਲਹੇ ਹਮਾਰੀ ਰੁਹਾਉ ਅਵਰ ਨ ਸੁਜੇ ਦੂਜੀ ਠਾਹਰ
ਹਰ ਪਰਿਉ ਤੋ ਦੁਆਰੀ ਲੇਖਾ ਛੋੜੇ ਲੇਖੇ ਛੁਟੇ ਹਮ ਨਿਰਗੁਣ ਲੈ ਹੋਇ ਵਾਰੀ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਉਦਾਰੀ ਨਾਨਕ ਦਾ ਸੰਤ ਪਾਛੈ ਭਰਿਓ ਰੱਖ ਲਿਓ ਇਹੋ ਬਾਰੀ ਸਤਨਾਮ ਸੰਤ ਅਗੈ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸੁਮਾਰੈ ਇਹੋ ਬਿਸਰਾਮ ਨਿਧ ਪਾਈ ਪਾਣੀ ਪੱਖਾ ਪੀਸੋ ਸੰਤ ਅਗੈ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸੁਮਾਰੈ ਇਹੋ ਬਿਸਰਾਮ ਨਿਧ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਉ ਤੁਮਰੀ ਕਿਰਪਾ ਤੇ ਮੋਹ ਮਾਨ ਛੁਟੈ ਬਿਨ ਸਜਾਏ ਪਰਮਾਈ ਆਨੰਦ ਰੂਪ ਰਵਿਓ ਸਭ ਮਦੇ ਜਤ ਕਤ ਪੇਖੂ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਧ ਪਤਤ ਪਾਵਨ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਬੂਜੀ ਹੈ ਨਾਨਕ ਤ੍ਰਿਪਤ ਇਕਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਬੂਜੀ ਹੈ ਨਾਨਕ ਤ੍ਰਿਪਤ ਅਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋੜ ਵਿੱਚ ਜੋੜ ਬੈਠੀ ਸਾਧ ਸੰਗਤ ਆਹ ਫਤਿਹ ਦੀ ਸਾਜ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿੱਛੋਂ ਹੁਕਮ ਹੋਇਆ ਕਿ ਉਹਨਾਂ ਦੀ ਜੀਵਨੀ ਬਾਰੇ ਦੱਸਣ ਤੋਂ ਪਹਿਲਾਂ ਭਾਈ ਸਿੰਘ ਸਾਹਿਬਾਨਾਂ ਨੂੰ ਸਰੋਪੇ ਜਿਹੜੇ ਉਹ ਦਿੱਤੇ ਜਾਣ ਅਤੇ ਉਹਦਾ ਜਿਕਾਰਾ ਬੁਲਾਇਆ ਜਾਵੇ। ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀਵਨੀ ਸਿਰਫ 60 ਸਾਲ ਤੋਂ ਇਹਦਾ ਪਿਆਰ ਬਣਿਆ। ਇਹ ਇਨਸਾਨ ਦੇ ਵਿੱਚ ਇੰਨੀ ਸਹਿਨਸ਼ੀਲਤਾ ਇੰਨਾ ਪਿਆਰ ਜਿਸ ਇਨਸਾਨ ਨੂੰ ਇਹ ਮਿਲਿਆ ਇਹਨੇ ਉਹਨੂੰ ਆਪਣਾ ਬਣਾ ਲਿਆ। ਕਦੀ ਵੀ ਇਹਨੇ ਕਾਹਲੇ ਪੇਕੇ ਜਾਂ ਗਰਮਜੋਸ਼ੀ ਨਾਲ ਕਿਸੇ ਨਾਲ ਗੱਲ ਨਹੀਂ ਕੀਤੀ। ਵੱਡੀ ਗੱਲ ਇਹ ਹੁੰਦੀ ਆ ਕਿ ਜੋ ਵੀ ਪਿੰਡ ਦਾ ਮੋਹਤਬਾਰ ਹੋਵੇ
ਢਾਣੀਆਂ ਦੇ ਨਾਲ ਚੱਲਣ ਵਾਲਾ ਆਦਮੀ ਹੋਵੇ ਉਹਦੇ ਵਿੱਚ ਇਹ ਖੂਬੀਆਂ ਹੋਣੀਆਂ ਚਾਹੀਦੀਆਂ ਕਿ ਉਹ ਰਾਜ਼ੀਨਾਮੇ ਨੂੰ ਪਹਿਲ ਦੇਵੇ। ਸਰਪੰਚ ਹੋਣ ਦੇ ਨਾਤੇ ਚੰਗਾ ਵਧੀਆ ਜਗੀਰਦਾਰ ਪਰਿਵਾਰ ਨਾਲ ਸੰਬੰਧ ਰੱਖਦਿਆਂ ਹੋਇਆ ਇਹ ਇਨਸਾਨ ਨੇ ਕਦੀ ਵੀ ਕਿਸੇ ਦੇ ਵਧੀਕੀ ਨਹੀਂ ਕੀਤੀ। ਹਾਲਾਂਕਿ ਲੋਕਾਂ ਨੇ ਵਧੀਕੀਆਂ ਕੀਤੀਆਂ ਹੋਣਗੀਆਂ ਪਰ ਇਹਨੇ ਕਦੀ ਵੀ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਸ਼ੁਰੂਆਤ ਇਹਨੇ 71 ਦੀ ਸਰਪੰਚੀ ਤੋਂ ਕੀਤੀ। ਜੇ ਨਗਰ ਵਿੱਚ ਅੱਜ ਆਪਾਂ ਸਾਰੇ ਬਿਰਾਜਮਾਨ ਹਾਂ ਇਹ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਅਤੇ ਸਰਪੰਚੀ ਦੀ ਰਕਸ਼ਣ ਸੀ। ਇਹਨੇ ਆਖਿਆ ਕਿ ਇਉਂ ਕਰੀਏ ਕਿ ਸਰਪੰਚ ਉਹ ਬਣੇ ਜਿਹੜਾ ਗੁਰਦੁਆਰੇ ਨੂੰ ਪ੍ਰਾਇਓਰਟੀ ਦੇਵੇ। ਉਹਨਾਂ ਦਿਨਾਂ ਦੇ ਵਿੱਚ 10,000 ਰੁਪਈਆ ਬਹੁਤ ਜ਼ਿਆਦਾ ਹੁੰਦਾ। ਇਹ ਪਿੰਡ ਦੀ ਸਰਪੰਚੀ ਬੋਲੀ ਦੇ ਗਈ। ਜਦੋਂ 10,000 ਤੇ ਬੋਲੀ ਗਈ ਤੇ ਪਿੰਡ ਚੋਂ ਕਿਸੇ ਨੇ ਸਰਪੰਚੀ ਦੀ ਬੋਲੀ ਨਹੀਂ ਦਿੱਤੀ। ਅੱਜ ਉਹ ਸ਼ੁਰੂਆਤ ਤੋਂ ਲੈ ਕੇ ਅੱਜ ਸਾਡੇ ਸੰਤ ਜੀ ਬੈਠੇ ਆ ਜਾਂ ਸਾਡਾ ਨਗਰ ਆ ਜੋ ਵੀ ਆ ਭਰੀ ਭਾਰ ਜਾਣਦਾ ਕਿ ਗੁਰਦੁਆਰੇ ਦੀ ਸ਼ੁਰੂਆਤ ਜਾਂ ਗੁਰਦੁਆਰਾ ਬਣਾਉਣ ਲਈ ਸਭ ਤੋਂ ਪਹਿਲ ਇਹਨੇ ਸਰਦਾਰ ਗੁਰਬੇਲ ਸਿੰਘ ਸਾਡੇ ਭਰਾ ਨੇ ਕੀਤੀ। ਉਦੋਂ ਬਾਅਦ ਕਦਮ ਬਾਈ ਕਦਮ ਇਹਦਾ ਕਾਰੋਬਾਰ ਚੱਲਦਾ ਰਿਹਾ। ਪਿਆਰ ਦਾ ਇਹਨੇ ਬਹੁਤ ਹੀ ਸਹੀ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਸੈਟਲ ਕੀਤਾ। ਚਾਰ ਭਰਾ ਚੋਂ ਵਿੱਚ ਕਦੀ ਵੀ ਇਹਨਾਂ ਦੇ ਕੋਈ ਤਬਰਕਾ ਪੰਜਾਂ ਭਰਾਵਾਂ ਦੇ ਵਿੱਚ ਨਹੀਂ ਆਇਆ। ਵੱਡਾ ਭਰਾ ਪਹਿਲਾਂ ਹੀ ਥੋੜ੍ਹਾ ਦਿਮਾਗੀ ਉਲਝਣ ਹੋਣ ਕਰਕੇ ਉਹ ਬਾਅਦ 'ਚ ਲੱਭਾ ਨੇ। ਉਹਦੇ ਬੱਚਿਆਂ ਨੂੰ ਵੀ ਇਹ ਵੱਡਾ ਸੀ ਉਦੋਂ ਬਾਅਦ ਇਹਨਾਂ ਸਾਰਿਆਂ ਭਰਾਵਾਂ ਨੇ ਗੱਲ ਨਾਲ ਲਾ ਕੇ ਰੱਖਿਆ। ਜਿਹੜਾ ਆਪਣੇ ਪਰਿਵਾਰ ਦੇ ਵਿੱਚ ਛੋਟੇ ਬੱਚਿਆਂ ਨੂੰ ਆਪਣੇ ਭਰਾਵਾਂ ਨੂੰ ਪਾਲਦਾ ਨਾਲ ਉਹਨਾਂ ਨੂੰ ਚੰਗੀ ਤਰੀਮ ਦੇਣ ਦੀ ਕੋਸ਼ਿਸ਼ ਕਰਦਾ ਇਹਨੂੰ ਵਧੀਆ ਹੋਰ ਬੰਦੇ ਹੋ ਨਹੀਂ ਸਕਦੇ। ਨਹੀਂ ਤਾਂ ਸਾਰੇ ਇਹ ਚਾਹੁੰਦੇ ਆ ਕਿ ਸਾਡਾ ਭਰਾ ਨਹੀਂ ਰਿਹਾ ਇਹਨਾਂ ਦੇ ਘਸੋਣੀ ਮਾਰਦੇ ਰਹੋ ਜਾਂ ਉਹਨਾਂ ਨੂੰ ਘਰ ਦੇ ਕੰਮਾਂ 'ਚ ਆਪਣਾ ਹੀ ਲਾ ਛੱਡੋ। ਸ਼ਾਬਾਸ਼ ਇਹਨਾਂ ਭਰਾਵਾਂ ਦੇ ਇਹਨਾਂ ਨੇ ਚੰਗੀ ਤਰ੍ਹਾਂ ਜੋ ਉਹਨਾਂ ਦਾ ਹਿੱਸਾ ਬਣਦਾ ਸੀ ਬਹੁਤ ਸਮੇਂ ਤੋਂ ਦੇ ਕੇ ਇਹਨਾਂ ਨੂੰ ਵੱਖਰੇ ਤੌਰ 'ਤੇ ਰੱਖ ਕੇ ਉਹਨਾਂ ਨੂੰ ਵਧਣ ਫੁੱਲਣ ਦੀ ਜਿਹੜੀ ਆ ਟਾਈਮ ਦਿੱਤਾ ਮੌਕਾ ਦਿੱਤਾ। ਉਹ ਮੌਕੇ ਮੌਕੇ 'ਤੇ ਉਹਨਾਂ ਦਾ ਬੱਚਿਆਂ ਦਾ ਨਾਲ ਪਾਲਣ ਪੋਸ਼ਣ ਕਰਾਉਣ ਦੇ ਵਿੱਚ ਵੀ ਹੱਥ ਬਿਠਾਉਂਦੇ ਨੇ। ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਬੱਚਿਆਂ ਦੇ ਨਾਲ ਚੰਗੀ ਤਰ੍ਹਾਂ ਚੱਲਦੇ। ਜੇ ਸ਼ੁਰੂ ਤੋਂ ਲਈਏ ਤਾਂ ਇਹਨਾਂ ਦੇ ਪਿਤਾ ਜੀ ਸਰਦਾਰ ਸਰਦਾਰਾ ਸੋਂ ਉਹ ਵੀ ਪੂਜਣ ਯੋਗ ਇਨਸਾਨ ਸੀ। ਉਹਨਾਂ ਦੀ ਅਤੇ ਇਹਨਾਂ ਦੇ ਦਾਦੀ ਵੱਲੋਂ ਜੋ ਸਿੱਖਿਆ ਇਹਨਾਂ ਨੂੰ ਮਿਲੀ ਇਹਨਾਂ ਗਾਹ ਆਪਣੇ ਬੱਚਿਆਂ ਪੋਤਰਿਆਂ ਲਾ ਕੇ ਆਪਣੇ ਰਿਸ਼ਤੇਦਾਰਾਂ ਦੋਹਤਿਆਂ ਤੱਕ ਸਾਰਿਆਂ ਨੇ ਵੰਡੀ। ਆਂਢ ਗੁਆਂਢ ਸਾਰਿਆਂ ਨਾਲ ਇਹਨਾਂ ਨੇ ਬਹੁਤ ਮੇਲ ਮਿਲਾਪ ਰੱਖਿਆ। ਜਿੰਨਾ ਹੋ ਸਕਿਆ ਗੁਰੂ ਘਰ ਨੂੰ ਇਹ ਪੂਜਦੇ ਸੀ। ਤੁਸੀਂ ਇਸ ਤੋਂ ਅਨੁਮਾਨ ਲਾ ਲਓ ਕਿ ਇਹਨਾਂ ਦੇ ਗੁਰਦੁਆਰਿਆਂ ਦੀ ਸ਼ੁਰੂਆਤ ਕੀਤੀ ਨਹੀਂ ਤਾਂ ਪਿੰਡ ਦੇ ਵਿੱਚ ਹੋਰ ਵੀ ਬਹੁਤ ਬੰਦੇ ਵਾਸਤੇ ਸੀ ਉਹ ਵੀ ਕਰ ਸਕਦੇ। ਹੁਣ ਤੱਕ ਇਹਨਾਂ ਦੇ ਵਿੱਚ ਕੋਈ ਇਹੋ ਜਿਹਾ ਨਹੀਂ ਕਿ ਜਿਹੜਾ ਇਹਨਾਂ ਦੇ ਕਿਸੇ ਕਹੇ ਹੋਏ ਵਚਨ ਤੋਂ ਕੋਈ ਦੁਖੀ ਹੋਵੇ ਜਾਂ ਉਹਨੂੰ ਠੇਸ ਪਹੁੰਚੀ ਹੋਵੇ ਮੇਰੇ ਵਿਚਾਰ 'ਚ ਕੋਈ ਇਹੋ ਜਿਹਾ ਆਉਂਦਾ ਨਹੀਂ। ਕਿਉਂ ਸੰਸਾਰ ਚੱਲਦੀ ਸ਼ਰਮ ਆ ਜੋ ਇਨਸਾਨ ਇੱਥੇ ਆਇਆ ਉਹਨੇ ਚਲੇ ਜਾਣਾ ਆਪਣੇ ਟਾਈਮ ਨਾਲ। ਕੋਈ ਬੰਦਾ ਕਿਸੇ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦਾ ਉਹ ਬਹੁਤ ਵੱਡੀ ਗੱਲ। ਸਰਪੰਚ ਸਾਹਿਬ ਨੂੰ ਪਤਾ ਚੱਲ ਜੇ ਕਿ ਮੇਰੇ ਬੋਲਚਾਲ ਵਾਲਾ ਆਦਮੀ ਫਲਾਣੇ ਪਿੰਡ ਦਾ ਸੀ ਉਹ ਫਲਾਣੇ ਦਾ ਚਲਾ ਗਿਆ ਅਤੇ ਉਹਦੇ ਘਰ ਆਹ ਚੀਜ਼ ਕੋਈ ਹਾਦਸਾ ਹੋਇਆ ਇਹ ਉਹ ਘਰ ਤੱਕ ਜ਼ਰੂਰ ਪਹੁੰਚ ਰਹੀ ਸੀ ਭਾਵੇਂ ਕਿਸ ਤਰ੍ਹਾਂ ਪਹੁੰਚੇ ਰਿਕਸ਼ੇ 'ਤੇ ਜਾਣ ਸਾਈਕਲ 'ਤੇ ਜਾਣ ਕਿ ਮੋਟਰਸਾਈਕਲ 'ਤੇ ਜਾਣ ਇਹਨਾਂ ਨੇ ਸਾਰਿਆਂ ਨਾਲ ਪ੍ਰੇਮ ਭਾਵ ਇੰਨਾ ਬਣਾਇਆ ਕਿ ਜਿਹਦਾ ਕੋਈ ਹੱਦ ਮੰਨਣਾ ਨਹੀਂ। ਇਸ ਲਈ ਜੋ ਸੰਸਾਰ 'ਤੇ ਆਉਂਦਾ ਉਹਦੇ ਕੋਲ ਇਹ ਖੂਬੀਆਂ ਜਿਹੜੀਆਂ ਮੈਂ ਕਹੀਆਂ ਹਰ ਇੱਕ ਹੋਣੀਆਂ ਚਾਹੀਦੀਆਂ ਉਹਦਾ ਮਿਲਵਰਤਨ ਹੋਵੇ ਉਹ ਰਾਜ਼ੀਨਾਮੇ ਨੂੰ ਪਹਿਲ ਦਿੰਦਾ ਹੋਵੇ ਉਹ ਪਿੰਡ ਦੇ ਸਰਬਪੱਖੀ ਵਿਕਾਸ ਲਈ ਮੋਹਰੀ ਹੋ ਕੇ ਅੱਗੇ ਚੱਲਦਾ ਹੋਵੇ ਇਹ ਕੰਮ ਗੁਰਵੇਲ ਸਿੰਘ ਸਰਪੰਚ ਦੇ ਵਿੱਚ ਸੀਗੇ ਅਤੇ ਉਹ ਕਰਦੇ ਰਹੇ। ਸਾਰੇ ਸੱਜਣ ਜਿੰਨੇ ਆਏ ਆ ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਇੱਥੇ ਪਹੁੰਚਣ 'ਤੇ ਕਿਉਂਕਿ ਇਹ ਉਹਨਾਂ ਦੇ ਪਿਆਰ ਸਦਕਾ ਇੱਥੇ ਆਏ। ਬਾਕੀ ਰਹੀ ਗੁਰਵੇਲ ਸਿੰਘ ਸਰਪੰਚ ਦੀ ਗੱਲ ਉਹਨੇ ਦੋ ਬੱਚੇ ਆਪਣੇ ਜਿਹੜੇ ਆ ਸਪੇਨ ਦੇ ਵਿੱਚ ਸੈਟਲ ਕੀਤੇ ਆ ਜੋ ਕਿ ਬਹੁਤ ਵਧੀਆ ਉੱਥੇ ਕਾਰੋਬਾਰ ਆਪਣਾ ਕਰ ਰਹੇ ਆ ਔਰ ਚੰਗੀ ਤਰ੍ਹਾਂ ਲੋਕਾਂ ਦੇ ਉਹ ਸਪੇਨ 'ਚ ਵੀ ਉਹਨਾਂ ਦਾ ਮਿਲਵਰਤਨ ਇੰਨਾ ਜ਼ਿਆਦਾ ਕਿ ਲੋਕ ਫੇਸਬੁੱਕਾਂ 'ਤੇ ਪਾ ਕੇ ਦੱਸਦੇ ਆ ਕਿ ਤੁਹਾਡੇ ਮੁੰਡੇ ਜਿਹੜੇ ਬਹੁਤ ਵਧੀਆ ਬਹੁਤ ਚੰਗੇ ਹੋਰਨਾਂ ਨੂੰ ਸਹਿਯੋਗ ਦਿੰਦੇ ਆ। ਇਹਦੀ ਜਿਹੜੀਆਂ ਉਹਦੀਆਂ ਬਖਸ਼ਿਸ਼ਾਂ ਪਰਮੇਸ਼ਰ ਨੇ ਉਹਨੂੰ ਮਿਲੀਆਂ ਸੀ ਉਹਨੇ ਗਾ ਆਪਣੇ ਪਰਿਵਾਰ ਵਿੱਚ ਵੀ ਸਾਂਝੀਆਂ ਕੀਤੀਆਂ ਆਪਣੇ ਸੱਜਣਾ ਬੇਲੀਆਂ ਵਿੱਚ ਵੀ ਸਾਂਝੀਆਂ ਕੀਤੀਆਂ ਰਿਸ਼ਤੇਦਾਰਾਂ ਵਿੱਚ ਵੀ ਸਾਂਝੀਆਂ।
ਦੂਸਰਾ ਜਿਹਦੇ ਨਾਲ ਉਹ ਤੁਰਿਆ ਉਹਨੇ ਪਿੱਠ ਨਹੀਂ ਲਗਾਈ। ਸਾਡੇ 'ਤੇ ਬਹੁਤ ਵੱਡਾ ਹਾਦਸਾ ਵਾਪਰਿਆ, ਜਿਹੜੇ ਸਾਡੇ ਬਹੁਤ ਜ਼ਿਆਦਾ ਨਿੱਜੀ ਸੀ ਉਹ ਵੀ ਸਾਡੇ ਅੱਗੇ ਪਿੱਠ ਕਰਕੇ ਲੰਘਣੀ ਸ਼ੁਰੂ ਕਰ ਦਿੱਤੀ। ਸਾਡਾ ਅੱਤਵਾਦੀਆਂ ਦੇ ਨਾਲ ਉਹਨਾਂ ਨੂੰ ਗਲਤ ਫਹਿਮੀ ਹੋਈ, ਉਹਨਾਂ ਆਣ ਕੇ ਸਾਡੇ 'ਤੇ ਹਮਲਾ ਬੋਲਿਆ, ਚਾਰ ਬੰਦੇ ਮਾਰ ਦਿੱਤੇ ਜਿਹੜੇ ਲੋਕ ਸਾਡੇ ਨਾਲ ਤੁਰਨੋਂ ਹਟ ਗਏ ਸੀ। ਪਰ ਉਹਨਾਂ ਦਿਨਾਂ ਦੇ ਵਿੱਚ ਵੀ ਸਰਪੰਚ ਗੁਰਵੇਲ ਸਿੰਘ ਸਾਡੇ ਮੋਢੇ ਨਾਲ ਮੋਢਾ ਡਾ ਕੇ ਖੜਾ ਰਿਹਾ, ਨਹੀਂ ਦਿਲ ਛੱਡਿਆ। ਸੱਜਣ ਉਹ ਹੁੰਦੇ ਆ ਜਿਹੜੇ ਮੁਸੀਬਤ 'ਚ ਕੰਮ ਆਉਣ, ਜਿਹੜੇ ਮੁਸੀਬਤ ਵੇਖ ਕੇ ਪਿੱਠ ਵਿਖਾ ਕੇ ਭੱਜ ਜਾਂਦੇ ਆ ਉਹ ਸੱਜਣ ਨਹੀਂ, ਉਹ ਤੁਸੀਂ ਉਹਨਾਂ ਨੂੰ ਮਾੜੇ ਹੁੰਦੇ। ਇਸ ਲਈ ਗੁਰਵੇਲ ਸਿੰਘ ਦੇ ਵਿੱਚ ਸਾਰੀਆਂ ਖੂਬੀਆਂ ਸੀ। ਇਹ ਪਰਮੇਸ਼ਰ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨੂੰ ਨੇਕ ਦਿਲ ਇਨਸਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ, ਪਿੱਛੇ ਸੱਜਣਾ ਬੇਲੀਆਂ ਪਰਿਵਾਰਾਂ ਨੂੰ ਬੱਚਿਆਂ ਨੂੰ ਹੋਰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਅੱਜ ਇੱਥੇ ਸ਼ਰਧਾਂਜਲੀਆਂ ਦੇਣ ਲਈ ਕਾਫੀ ਲੀਡਰ ਸਾਹਿਬਾਨ ਆਏ। ਪਹਿਲਾਂ ਮੀਰਾਂ ਕੋਟ ਸਾਹਿਬ ਪ੍ਰਧਾਨ, ਪਿਛਲੇ ਐਮ ਐਲ ਏ ਜੋ ਪਿੱਛੇ ਰਹਿ ਚੁੱਕੇ ਹੋ ਅਤੇ ਚੇਅਰਮੈਨ ਵੀ ਬਾਅਦ ਬਣੇ ਹੋ, ਉਹ ਵੀ ਇੱਥੇ ਆਏ ਸੀ, ਉਹਨਾਂ ਹਾਜ਼ਰੀ ਲਵਾਉਣੀ ਸੀ ਅਰੇਸ਼ ਪ੍ਰਤਾਪ ਜੀ ਕੈਰੋਂ ਨੇ, ਪਰ ਉਹਨਾਂ ਨੂੰ ਅਚਾਨਕ ਕੰਮ ਪੈਣ ਨਾਲ ਉਹ ਵੀ ਚਲੇ ਗਏ। ਉਸ ਤੋਂ ਬਾਅਦ ਹਰਮਿੰਦਰ ਸਿੰਘ ਗਿੱਲ ਮੌਜੂਦਾ ਐਮ ਐਲ ਏ ਹਲਕਾ ਪੱਟੀ ਨੂੰ, ਉਹ ਵੀ ਇੱਥੇ ਆਏ ਸੀ। ਜਦੋਂ ਇੱਥੇ ਆਏ ਉਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਸੰਘਵਾਂ ਲਾਗੇ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ 5 ਨੌਜਵਾਨ ਮੁਕਤ ਹੋ ਗਿਆ, ਅਤੇ ਉਹਨਾਂ ਦਾ ਮਲਾਜ ਆ ਜਿਹੜਾ ਉਹਦੇ ਲਈ ਉਹਨਾਂ ਨੂੰ ਆਖਿਆ ਕਿ ਤੁਸੀਂ ਇੱਥੇ ਪਹੁੰਚੋ। ਉਹ ਫਿਰ ਇੱਥੇ ਬੋਲ ਕੇ ਕਹਿੰਦੇ ਆ ਵੀ ਅਸੀਂ ਆਏ ਹਾਂ ਸਾਡੀ ਹਾਜ਼ਰੀ ਪ੍ਰਵਾਨ ਕਰਨ, ਪਰਿਵਾਰ ਵਾਲੇ ਸਾਰੇ ਰਿਸ਼ਤੇਦਾਰ ਸੱਜਣ ਬੇਲੀ, ਅਤੇ ਉਹਨਾਂ ਨੂੰ ਇਸ ਲਈ ਜਾਣਾ ਪਿਆ। ਹੁਣ ਹੋਰ ਇੱਥੇ ਆਪਣੇ ਮੋਹਨਪੁਰਾ ਸਾਹਿਬ ਵੀ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਉਹ 2 ਵਜਨ ਕਹਿਣ ਤਾਂ ਬਹੁਤ ਚੰਗਾ ਹੋਊਗਾ। ਮੋਹਨਪੁਰਾ ਸਾਹਿਬ ਜਸਵਿੰਦਰ ਸਤਸੰਗ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਦੁੱਖ ਦਾ ਸਮਾਂ ਕਿ ਸਾਡਾ ਇੱਕ ਰੰਗਲਾ ਸੱਜਣ ਇਸ ਫਾਨੀ ਸੰਸਾਰ ਤੋਂ ਜਾ ਚੁੱਕਾ, ਜਿਸ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ, ਆਪਣੇ ਪਰਿਵਾਰ ਨੂੰ ਸਮਾਜ ਦੇ ਹਾਣੀ ਕਰਾਇਆ। ਮੇਰੇ ਤੋਂ ਪਹਿਲਾਂ ਮੇਰੇ ਵੱਡੇ ਵੀਰ ਸਰਦਾਰ ਕਾਬਲ ਸਿੰਘ ਜੀ, ਉਹਨਾਂ ਨੇ ਉਹਨਾਂ ਦੀ ਜੀਵਨੀ ਬਾਰੇ ਬੜੇ ਵਿਸਥਾਰ ਦੇ ਨਾਲ ਦੱਸਿਆ। ਸੋ ਮੈਂ ਸਾਧ ਸੰਗਤ ਜੀ ਅੱਜ ਇੰਨਾ ਹੀ ਕਹਿ ਸਕਦਾ ਵਾਂ ਕਿ ਜਿਨ੍ਹਾਂ ਦੇ ਸਰਦਾਰ ਗੁਰਵੇਲ ਸਿੰਘ ਜੀ ਸਰਪੰਚ ਸਾਹਿਬ ਵਰਗੇ ਸੱਜਣ ਹੋਣ, ਉਹਨਾਂ ਨੂੰ ਕੋਈ ਦੁਨੀਆਂ 'ਤੇ ਘਾਟਾ ਨਹੀਂ ਹੁੰਦਾ। ਸੋ ਇਹਨਾਂ ਇਨਸਾਨਾਂ ਦੇ ਚਲੇ ਜਾਣ ਦੇ ਨਾਲ ਜਿੱਥੇ ਪਰਿਵਾਰਾਂ ਨੂੰ ਬਹੁਤ ਵੱਡਾ ਘਾਟਾ ਪੈਂਦਾ, ਉੱਥੇ ਸੱਜਣਾਂ ਮਿੱਤਰਾਂ ਨੂੰ ਔਰ ਪਾਰਟੀਆਂ ਨੂੰ ਇੱਕ ਇੰਨਾ ਵੱਡਾ ਘਾਟਾ ਪਾਇਆ ਜਾਂਦਾ ਕਿ ਖਲਾਅ ਜਿਹੜਾ ਵਾ ਉਹ ਬੜੇ ਚਿਰ ਤੱਕ ਜਿਹੜਾ ਉਹ ਪੂਰਿਆ ਨਹੀਂ ਜਾਂਦਾ। ਸੋ ਸਰਦਾਰ ਗੁਰਵੇਲ ਸਿੰਘ ਜੀ ਸਰਪੰਚ ਸਾਹਿਬ ਸਾਡੇ ਬਾਅਦ ਵੀ ਸਤਿਕਾਰਯੋਗ, ਉਹਨਾਂ ਨੇ ਚਲੇ ਜਾਣਾ ਜਿਹੜਾ ਵਾ ਇਹ ਸਾਡੇ ਵਾਸਤੇ, ਪਾਰਟੀ ਵਾਸਤੇ, ਪਰਿਵਾਰ ਵਾਸਤੇ ਬਹੁਤ ਵੱਡਾ ਘਾਟਾ ਵਾ। ਸੋ ਮੈਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਸਰਦਾਰ ਗੁਰਵੇਲ ਸਿੰਘ ਸਰਪੰਚ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ਿਸ਼ ਕਰਿਓ, ਔਰ ਪਿਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ, ਸਮੂਹ ਸੱਜਣਾਂ ਮਿੱਤਰਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਮੈਂ ਆਪਣੇ ਭਰੇ ਮਨ ਦੇ ਨਾਲ ਸਰਦਾਰ ਗੁਰਵੇਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਭਾਈ ਸਾਹਿਬ ਭਾਈ ਸਰਦਾਰ ਗੁਰਵੇਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਹੁਤ ਵਾਰ ਸੱਜਣ ਸਰਪੰਚ ਪੰਚ ਹੋਰ ਮਹਾਨ ਹਸਤੀਆਂ ਜੋ ਵੀ ਇੱਥੇ ਜੁੜ ਬੈਠੇ ਹੋ, ਆਓ ਬਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਵੇਲ ਸਿੰਘ ਜੀ ਜੋ ਕਿ ਸਾਡੇ ਨਗਰ ਪਿੰਡ ਕੈਰੋਂ ਦੇ ਸਰਦਾਰਾ ਸਿੰਘ ਜੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹਨ, ਬਹੁਤ ਹੀ ਨੇਕ ਸੁਭਾਅ ਦੇ ਇਨਸਾਨ ਸਨ। ਜਿਸ ਤਰ੍ਹਾਂ ਸਰਦਾਰ ਕਾਬਲ ਸਿੰਘ ਜੀ ਨੇ ਦੱਸਿਆ ਹੈ, ਉਸ ਤੋਂ ਵੀ ਕਿਤੇ ਵੱਧ ਕੇ ਇਹ ਪਰਿਵਾਰ ਧੜੱਲੇਦਾਰ ਪਰਿਵਾਰ ਹੈ, ਜਿਸ ਦੇ ਨਾਲ ਵੀ ਇੱਕ ਰਾਂ ਤੁਰ ਪਏ। ਇਸ ਪਰਿਵਾਰ ਨੇ ਕਿਸੇ ਨੂੰ ਪਿਛਾ ਨਹੀਂ ਦਿੱਤਾ,
ਸੋ ਇਹਨਾਂ ਦਾ ਪਿੱਛੇ ਪਰਿਵਾਰ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ, ਭਾਈ ਸਾਹਿਬ ਭਾਈ ਸਵਰਗਵਾਸੀ ਗੁਰਭਜਨ ਸਿੰਘ ਜੀ, ਉਹ ਵੀ ਜਿਹੜਾ ਪਰਿਵਾਰ ਹੈ ਬਹੁਤ ਹੀ ਨੇਕ ਦਿਲ ਪਰਿਵਾਰ ਹੈ, ਜਿਹਦੇ ਨਾਲ ਵੀ ਤੁਰ ਪਏ ਆ, ਉਹਨਾਂ ਨੇ ਪਿੱਛਾ ਨਹੀਂ ਦਿੱਤਾ। ਸੋ ਇਹੋ ਹੀ ਸੁਭਾਅ ਸਰਪੰਚ ਗੁਰਵੇਲ ਸਿੰਘ ਜੀ ਦਾ ਸੀ, ਜੋ ਕਿ ਜਿਸ ਦੇ ਨਾਲ ਵੀ ਤੁਰ ਪਏ ਆ, ਜਿਸ ਤਰ੍ਹਾਂ ਕਿ ਭਾਈ ਕਾਬਲ ਸਿੰਘ ਜੀ ਨੇ ਦੱਸਿਆ ਹੈ ਕਿ ਕਿਸੇ ਮੁਸੀਬਤ ਦਾ ਕਾਰਨ ਲੋਕ ਪਿੱਛਾ ਦੇ ਗਏ, ਪਰ ਭਾਈ ਸਾਹਿਬ ਭਾਈ ਗੁਰਵੇਲ ਸਿੰਘ ਜੀ ਨੇ ਸਾਨੂੰ ਪਿੱਛਾ ਨਹੀਂ ਦਿੱਤਾ। ਸੋ ਇਹ ਅਟਲ ਸੱਚਾਈ ਹੈ, ਸੱਚ ਹੈ, ਇਹਦੇ ਵਿੱਚ ਕੋਈ ਵੀ ਝੂਠ ਵਾਲੀ ਗੱਲ ਨਹੀਂ ਹੈ। ਸੋ ਸਰਦਾਰ ਉਦੇਸ਼ ਪ੍ਰਤਾਪ ਸਿੰਘ ਜੀ ਕਹਿਰੋਂ ਉਹਨਾਂ ਨੇ ਆਉਣਾ ਸੀ, ਕੋਈ ਰੁਝੇਵਾਂ ਹੋਣ ਦੇ ਕਾਰਨ ਉਹ ਇੱਥੇ ਪਹੁੰਚ ਨਹੀਂ ਸਕੇ। ਉਹਨਾਂ ਨੇ ਮੇਰੀ ਅਤੇ ਸਰਦਾਰ ਬਲਦੇਵ ਸਿੰਘ ਜੀ ਕਾਮਰੇਡ ਉਹਨਾਂ ਦੀ ਡਿਊਟੀ ਲਾਈ ਕਿ ਤੁਸਾਂ ਉੱਥੇ ਪਹੁੰਚਣਾ ਹੈ, ਹਾਜ਼ਰੀ ਜ਼ਰੂਰ ਲਵਾਉਣੀ ਹੈ। ਉਹਨਾਂ ਨੇ ਫੋਨ 'ਤੇ ਇਸ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਸੋ ਉਹਨਾਂ ਨੇ ਕਿਹਾ ਜਿਸ ਦਿਨ ਅਸੀਂ ਆਏ, ਅਸੀਂ ਪਹਿਲਾਂ ਇਸ ਪਰਿਵਾਰ ਦੇ ਨਾਲ ਜਿਹੜਾ ਹੈ ਘਰੋਂ ਹੋ ਕੇ ਆਵਾਂਗੇ ਅਤੇ ਇਸ ਪਰਿਵਾਰ ਦੇ ਨਾਲ ਦਿਲੀ ਦੁੱਖ ਪ੍ਰਗਟ ਕਰਾਂਗੇ। ਸੋ ਉਹਨਾਂ ਨੇ ਫੋਨ 'ਤੇ ਇਸ ਪਰਿਵਾਰ ਦੇ ਨਾਲ ਦਿਲੀ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਨੂੰ ਰੁਝੇਵਾਂ ਹੋਣ ਦੇ ਕਾਰਨ ਸਰਦਾਰ ਉਦੇਸ਼ ਪ੍ਰਤਾਪ ਸਿੰਘ ਜੀ ਕਹਿਰੋਂ ਉਹ ਇੱਥੇ ਨਹੀਂ ਪਹੁੰਚ ਸਕੇ। ਸੋ ਇਹਨਾਂ ਦਾ ਵੱਡੇ ਸਰਦਾਰ ਸੁਰਿੰਦਰ ਸੋਮ ਦੇ ਨਾਲ ਵੀ ਬਹੁਤ ਨੇੜ ਰਿਹਾ ਹੈ ਇਸ ਪਰਿਵਾਰ ਦੇ ਨਾਲ। ਸੋ ਹੁਣ ਇਹ ਪਰਿਵਾਰ ਜਿਹੜਾ ਹੈ ਸਰਦਾਰ ਉਦੇਸ਼ ਪ੍ਰਤਾਪ ਸਿੰਘ ਜੀ ਕਹਿਰੋਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਹੈ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਰਦਾਰ ਗੁਰਵੇਲ ਸਿੰਘ ਜੀ ਸਰਪੰਚ ਉਹਨਾਂ ਨੂੰ ਆਪਣੇ ਵੱਲੋਂ ਅਤੇ ਨਗਰ ਕਹਿਰੋਂ ਦੀ ਪੰਚਾਇਤ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ ਉਹਨਾਂ ਦਾ ਵੱਡਾ ਲੜਕਾ ਜਿਹੜਾ ਉਹਦੇ ਦਸਤਾਰਬੰਦੀ ਹੋਣੀ ਆ ਤੇ ਉਹਦੇ ਨਾਲ ਕਾ ਲੋਂਗ ਨੂੰ ਇੱਥੇ ਅੱਗੇ ਹੋਈ ਇੱਥੇ ਆਏ ਜੋ ਵੀ ਜੀ ਇੱਥੇ ਪਹੁੰਚਿਆ ਰਿਸ਼ਤੇਦਾਰ ਸਾਰੇ ਸਾਰਿਆਂ ਨੂੰ ਦੁੱਖ ਵਿੱਚ ਸ਼ਾਮਿਲ ਹੋਣ ਲਈ ਜੋ ਜੋ ਕਦਮ ਚੱਲ ਕੇ ਆਏ ਆ ਉਹ ਪਰਿਵਾਰ ਵੱਲੋਂ ਸਿਰ ਮੱਥੇ ਦੇ ਤੁਹਾਡੇ ਆਉਣ ਨਾਲ ਬਹੁਤ ਜ਼ਿਆਦਾ ਜਿਹੜਾ ਦੁੱਖ ਘਟਿਆ ਅਤੇ ਮਨ ਨੂੰ ਅਹਿਸਾਸ ਹੋਇਆ ਕਿ ਸਾਡੇ ਨਾਲ ਉਹਨਾਂ ਦੇ ਰਿਸ਼ਤੇਦਾਰ ਸੱਜਣ ਬੇਲੀ ਦੋਸਤ ਸਾਰੇ ਸਾਡੇ ਨਾਲ ਆ, ਸੰਘ ਆ ਸਾਡੇ, ਕਿਉਂਕਿ ਦੁੱਖ ਵਿੱਚ ਕਿਸੇ ਦੇ ਘਰ ਕੋਲ ਜਾਇਆ ਉਹਦਾ ਦੁੱਖ ਘਟਦਾ ਅਤੇ ਖੁਸ਼ੀ ਵਿੱਚ ਜਾਈਏ ਅਤੇ ਉਹਦੇ ਖੁਸ਼ੀ ਵਿੱਚ ਵਾਧਾ। ਇੰਨੀਆਂ ਗੱਲਾਂ ਕਹਿੰਦੇ ਦੁਬਾਰਾ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੇ ਪ੍ਰਸ਼ਾਦਾ ਛੱਕ ਕੇ ਜਾਣ ਦੀ ਕਿਰਪਾਲਤਾ ਕਰਨੀ, ਜੋ ਜੋ ਮਾਈ ਭਾਈ ਆਇਆ ਭਾਵੇਂ ਉਹ ਘਰੋਂ ਖਾ ਗਿਆ ਹੈ ਜਾਂ ਨਹੀਂ ਖਾ ਗਿਆ, ਲੇਕਿਨ ਲੰਗਰ ਛੱਕ ਤੋਂ ਬਿਨਾਂ ਕਿਸੇ ਨੇ ਜਾਣਾ। ਇੰਨੀਆਂ ਗੱਲਾਂ ਕਹਿੰਦੇ ਕਿ ਮਾਰੇ ਜਾ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗਾਜਵਾੜੀ ਕਾ ਖੁਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।